हाँ जी, गुड मॉर्निंग बेटा। आज अपन लेक्चर पंजाबी का सिक्स चैप्टर सब का प्यारा सिंबा सुन जा रहे हैं। ये जो सहज जीवनी है शेफ जवान सिंह की सहज जीवनी मॉर्निंग लाइट चो लिया गया है। इस विच लेखक ने अपने पालतू कुत्ते सिंबे नाल अपना प्यार जो उसके गुण है चुस्तियां चलाकियां मस्तियां सूझबूझ का उदेश किया है वर्णन किया है। लिख के दसते इस दि कि इस सहजनियांश का आरंभ जो अपनी उस समय दाहित्य प्राप्तियों के जिक्र के नाल करता है। इस पिछों अपने पिता के दोस्त द्वारा अपनी धी माला भेंट किए गए शेषण कतूरे का जिक्र करता है जिसका नाम वो सिंबा रखते हैं। मगरों ही कुत्ता एक शक्तिशाली शेषण कुत्ते के रूप में विकसित होता है। वह उन्होंने खुशियां गमियों में पूरी तरह शामिल होंगे। वह उन्होंने एयर कंडीशनर कमरे के वक्री मंजी के उत्ते सौंदा पर रात को लेख के बिस्तरे भी आ जाता है। जेकर वह कोई शरारत करता तो उसे किसी कोने में खड़ा कर देंगे तो उन्ना टाइम उस कमरे के खड़ा रहता जिन्नी देर उसको आने लई ना कह। उसका माला दी 75 साल की आया नाल विशेष रिश्ता है जिस नाल वह गुरुद्वारे जाता है। तो फिर उत्ते उसकी जुत्ती का एक पैर है जो चुक लिया तो उसनु भी सामभ भी सामभ कह के पिछे भजदी है ता कि अपनी जो वो जुत्ती लभदी है तो जो कुत्ता होंगे उसके मगर मगर नहीं देर तुरे रहता जिनी देर उस अपनी जुत्ती लभ ना लवे। रात को आम करके खान मार्केट में सैर करने जाते जिथे वह आइसक्रीम वाले भाई दे कोल खड़ा होकर आइसक्रीम की भी मंग करता। वह ईरखालू भी सी। वह लेखक ज उसकी पत्नी के कहन से औरतों छेड़न तो बदमाशों का पीछा करने लिए उन्होंने फड़न की सहायता करता है। पहाड़ी स्थानों के खुश रहिंदा। वो शिमले नालों कसौली वधेरे पसंद करता जिथे वो बांदरां ते लंगूरां दे नाल भी लड़ता रहिंदा सी। लेखक अनुसार सिंबे दे अंदर 6वीं नहीं 7वीं ते 8वीं सूझ सी जिस करके वह लेखक ते उसकी पत्नी उसनू प्रेम कृपाल दे घर छड्ड के गए तो उस दिन उत्थों आप ही घर आ गया। जिस दिन लेखक ने घर परतना सी अंत 13 साल की उम्र में बुढ़ापे दर्द के लकवे के कारण रोगी हो गए। डॉक्टर ने उसनों जहर का टीका लगा दिता। लेखक ने उस तो मगर होर कोई कुत्ता नहीं रखा क्योंकि लेखक का कहना सी कि दोस्त जो बदले नहीं जा सकते। हाँ जी बेटा आप कुत्ते बारे पढ़िया हूँ आप प्रश्न उत्तर करते हैं। पहला क्वेश्चन है जो बच्चे नहीं करना। सैकेंड क्वेश्चन है जदों लेखक तो उसका परिवार रोण का बहाना करते तो सिंबा की की प्रतिक्रिया होंगी सी। जदों लेखक तो उसके परिवार रोण का बहाना करते तो सिंबा उन्होंने कन्नों में सूंघता तो आप भी उन्होंने रोण के शामिल हो जाता से क्योंकि उसका उन्होंने नाल बहुत ही प्रेम प्यार से उन्होंने हर गल उन्होंने कहना मानता से तो उन्होंने दुख सुख के भी सहाई हों दुख सुख के भी उन्होंने शामिल हो जाता से। लेखक की धी आया नाल सिंबा का विशेष रिश्ता सी किवें। सिंबा का लेखक की धी की आया नाल विशेष रिश्ता सी। वह 75 साल की कहती बुढ़ी औरत सी तो उसने भी सामभिया कह के बुलाती सी। वह जदों बाहर जाने लई भी उसने फ्रैश होने वास्ते बाहर लैके जाती इस तो मगर वो नेड़े गुरुद्वारे जो मत्था टेकन जाती तो जो सिंबा से वह भी उसके नाल चला जाता क्योंकि गुरुद्वारे दे विच कुत्ते जाने की इजाजत नहीं है तो बाहर जुत्तियों के कोल राखी लिए खड़ा हो जाता तो उसकी एक जुत्ती जी जुत्ती एक पैर सुकर चक के ले आता तो उसके मगर माई से जी वे सामभ्या कहती कि उसके मगर भाई दी पर जो सिंबा उस जुत्ती आके मंजे थले लुको दिता पर उन्नी देर मंजे के थले जिनी देर उस जुत्ती ना लग गई वो भी उसके मगर मगर ही तुरै फिरता रहा। नैक्सट आ सिंबा लेखक ने शाम की सैर पर ले जाने लिए कह समय क्यों जी हरकत करता से। सिंबा शाम की सैर लिए कला पैंता वो लेखक की गोदी में अपना सिर चुक रख सिर रखता तो प्यार भरी नज़र ने उस वाल वेखता तो कहता भी आप सैर पर चलीए पर उसनों लेखक कह दिता भी हजे नहीं। फिर वो अपनी संगली जी चुक के जो भी वह पढ़ता सी किताब उस उत्ते रख दिता फिर उसनों पर लेखक उसको कहता कि तू काला ना पाए फिर वो उसकी सोटी चुक लिया तो जी किताब पढ़ रहा उसते सुट दिता। हूँ लेखक सामने कोई चारा ना रहा
ਜਦੋਂ ਉਹ ਤੁਰਨ ਲੱਗਦੇ ਤਾਂ ਬੜੇ ਉਤਸ਼ਾਹ ਦੇ ਨਾਲ ਛਾਲਾਂ ਮਾਰਦਾ, ਸਰੀਰ ਨੂੰ ਛੰਡਦਾ। ਕਾਰ ਵਿੱਚ ਬਹਿ ਕੇ ਤਾਂ ਉਸਦੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਸੀ ਰਹਿੰਦਾ। ਲੋਕ ਸਿੰਬਾ ਤੋਂ ਕਿਉਂ ਡਰਦੇ ਸਨ? ਲੋਕ ਸਿੰਬਾ ਤੋਂ ਬਹੁਤ ਡਰਦੇ ਸੀ ਕਿਉਂਕਿ ਉਹ ਮਾਲਕਾਂ ਦਾ ਹੁਕਮ ਮੰਨਣ ਲਈ ਤਿਆਰ ਰਹਿੰਦਾ ਸੀ, ਅਤੇ ਮਿਲਣ ਉਸਦਾ ਹੁਕਮ ਕੋਈ ਵੀ ਹੁਕਮ ਮਿਲਣ 'ਤੇ ਵਧੀਕੀ ਕਰਨ ਦੇ ਲਈ ਤਿਆਰ ਰਹਿੰਦਾ ਸੀ। ਇੱਕ ਵਾਰੀ ਲੋਧੀ ਗਾਰਡਨ ਦੇ ਵਿੱਚ ਲੇਖਕ ਉਸਦੀ ਪਤਨੀ ਅਤੇ ਬੱਚੇ ਜਾ ਰਹੇ ਸੀ ਤਾਂ ਕਿਸੇ ਸਾਈਕਲ ਵਾਲੇ ਨੇ ਉਸਦੀ ਧੀ ਦੀ ਪਿੱਠ ਉੱਤੇ ਹੱਥ ਜਿਹਾ ਛੇੜ ਦਿੱਤਾ ਤਾਂ ਲੇਖ ਦੀ ਪਤਨੀ ਨੂੰ ਚਲਾ ਕੇ ਸਿੰਬੇ ਨੂੰ ਕਿਹਾ ਕਿ ਉਸ ਬੰਦੇ ਨੂੰ ਫੜਨ ਲਈ ਫੜ ਕੇ ਲੈ ਕੇ ਆ, ਤਾਂ ਸਿੰਬੇ ਨੇ ਉਸਦਾ ਪਿੱਛਾ ਕਰਕੇ ਉਸਨੂੰ ਸਾਈਕਲ ਤੋਂ ਸੁੱਟ ਦਿੱਤਾ ਅਤੇ ਆਪਣੇ ਦੰਦ ਕੱਢ ਕੇ ਡਰਾਉਂਦਾ ਹੋਇਆ ਉਹਦੇ ਉੱਪਰ ਖੜ੍ਹਾ ਹੋ ਗਿਆ। ਇਸੇ ਤਰ੍ਹਾਂ ਇੱਕ ਵਾਰੀ ਜਦੋਂ ਖਾਣੇ ਤੋਂ ਮਗਰੋਂ ਲੇਖਕ ਸਿੰਬਾ ਸਮੇਤ ਆਪਣੇ ਫਲੈਟ ਤੋਂ ਬਾਹਰ ਨਿਕਲਿਆ ਤਾਂ ਉਸਨੇ ਕਿਸੇ ਕੁੜੀ ਦੀ ਮਦਦ ਲਈ ਆਵਾਜ਼ ਸੁਣੀ ਤਾਂ ਦੋ ਨੌਜਵਾਨ ਮੁੰਡੇ ਸੀ ਜਿਹੜੇ ਉਸਨੂੰ ਛੇੜ ਰਹੇ ਸਨ। ਲੇਖਕ ਉਹਨਾਂ ਮਗਰ ਭੱਜਿਆ, ਸਿੰਬਾ ਵੀ ਉਹਨਾਂ ਦੇ ਮਗਰ ਹੀ ਸੀ ਤਾਂ ਲੇਖਕ ਨੇ ਸਿੰਬੇ ਨੂੰ ਕਿਹਾ ਕਿ ਉਹ ਦੌੜਦੇ ਹੋਏ ਮੁੰਡਿਆਂ ਨੂੰ ਫੜੇ ਤਾਂ ਉਸਨੇ ਦੌੜ ਕੇ ਦੋਵਾਂ ਵਿੱਚ ਇੱਕ ਨੂੰ ਥੱਲੇ ਸੁੱਟ ਲਿਆ। ਇਸ ਤਰ੍ਹਾਂ ਜਿਹੜਾ ਲੇਖਕ ਸੀ ਉਸਨੂੰ ਵੀ ਜਿਹੜਾ ਸਿੰਬਾ ਸੀ ਉਹਦੇ ਉਸਦਾ ਸਹਾਰਾ ਸੀ ਮੇਰੇ ਨਾਲ ਸਿੰਬਾ ਹੈ, ਇਸ ਕਰਕੇ ਉਸਨੇ ਉਸ ਨੌਜਵਾਨ ਸੀ ਜੋ ਬਹੁਤ ਹੀ ਤਾਕਤਵਰ ਸੀ ਉਸੇ ਦੋ ਚਪੇੜਾਂ ਮਾਰੀਆਂ ਅਤੇ ਗਾਲਾਂ ਵੀ ਕੱਢੀਆਂ। ਅੰਤ ਤੋਂ ਮਾਫ਼ੀ ਮੰਗ ਕੇ ਅੱਗੇ ਤੋਂ ਕਦੇ ਵੀ ਕਿਸੇ ਔਰਤ ਨੂੰ ਛੇੜਨ ਤੋਂ ਤੌਬਾ ਕੀਤੀ ਉਹਨਾਂ ਨੇ। ਇਸ ਤਰ੍ਹਾਂ ਲੋਕਾਂ ਵਿੱਚ ਸਿੰਬਾ ਦੀ ਬਹੁਤ ਦਹਿਸ਼ਤ ਸੀ ਅਤੇ ਉਸ ਤੋਂ ਡਰਦੇ ਵੀ ਸਨ। ਲੇਖਕ ਸਿੰਬਾ ਨੂੰ ਆਪਣਾ ਸਭ ਤੋਂ ਵਧੀਆ ਦੋਸਤ ਕਿਉਂ ਕਹਿੰਦਾ ਸੀ? ਲੇਖਕ ਸਿੰਬਾ ਨੂੰ ਸਭ ਤੋਂ ਵਧੀਆ ਦੋਸਤ ਕਹਿੰਦਾ ਹੈ ਕਿਉਂਕਿ ਉਹਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਉਹ ਰਾਤ ਨੂੰ ਸੌਂਦਾ ਵੀ ਉਸਦੇ ਨਾਲ ਹੀ ਸੀ, ਉਸਦੇ ਪਰਿਵਾਰ ਦੇ ਜੀਆਂ ਦੀ ਸਾਰੇ ਜੀਆਂ ਦੀ ਉਸਦੀ ਰਾਖੀ ਕਰਦਾ ਸੀ। ਉਹ ਲੇਖਕ ਤੋਂ ਉਸਦੀ ਪਤਨੀ ਦਾ ਅੱਖਾਂ ਨਹੀਂ ਸੀ ਮੋੜਦਾ, ਉਹ ਉਸ ਨਾਲ ਗੱਲਾਂ ਵੀ ਕਰ ਲੈਂਦੇ ਸਨ ਅਤੇ ਉਹਨਾਂ ਦੀ ਹਰ ਇੱਕ ਗੱਲ ਨੂੰ ਸਮਝਦਾ ਵੀ ਸੀ। ਉਸ ਨੂੰ ਆਪਣੀ ਡੂੰਘੀ ਸੂਝਬੂਝ ਅਤੇ ਲੇਖਕ ਉਸਦੀ ਪਤਨੀ ਹਰ ਸਥਿਤੀ ਦਾ ਗਿਆਨ ਹੁੰਦਾ ਸੀ ਉਸਨੂੰ। ਇਸ ਕਰਕੇ ਹੀ ਸਿੰਬਾ ਦੀ ਮੌਤ ਹੋ ਜਾਣ ਮਗਰ ਉਸਨੇ ਹੋਰ ਕੋਈ ਕੁੱਤਾ ਨਹੀਂ ਰੱਖਿਆ, ਕਿਉਂਕਿ ਉਸਦਾ ਕਹਿਣਾ ਸੀ ਲੇਖਕ ਦਾ ਕਿ ਜਿਹੜੇ ਦੋਸਤ ਆ ਉਹ ਬਦਲੇ ਨਹੀਂ ਜਾ ਸਕਦੇ। ਸਿੰਬਾ ਦੀ ਅੰਤਿਮ ਜ਼ਿੰਦਗੀ ਦੇ ਦਿਨਾਂ ਬਾਰੇ ਦੱਸੋ। ਸਿੰਬਾ ਦੀ ਉਮਰ 13 ਸਾਲ ਤੋਂ ਵੱਧ ਹੋ ਚੁੱਕੀ ਸੀ, ਉਹ ਬੁੱਢਾ ਹੋ ਚੁੱਕਾ ਸੀ। ਉਸਦੇ ਮੂੰਹ ਦੁਆਰਾ ਜੋ ਆਵਾਜ਼ ਸੀ ਉਹ ਵੀ ਚਿੱਟੇ ਹੋ ਚੁੱਕੇ ਸੀ, ਅੱਖਾਂ ਦੇ ਵਿੱਚ ਮੋਤੀਆ ਉੱਤਰ ਆਇਆ ਸੀ, ਉਸਨੂੰ ਕਦੀ ਕਦੀ ਬੁਖਾਰ ਹੋ ਜਾਂਦਾ ਸੀ। ਤਾਂ ਲੇਖ ਦੀ ਪਤਨੀ ਸਾਰੀ ਰਾਤ ਉਸਦਾ ਜਿਹੜਾ ਸਿਰ ਆਪਣੀ ਗੋਦੀ ਵਿੱਚ ਰੱਖ ਕੇ ਬੈਠੀ ਰਹਿੰਦੀ। ਇਹਨਾਂ ਦਿਨਾਂ ਵਿੱਚ ਲੇਖਕ ਨੂੰ ਸਵਾਰ ਮੋਰ ਕਾਲਜ ਵਿੱਚ ਪੜ੍ਹਾਉਣ ਦਾ ਕੰਮ ਮਿਲ ਗਿਆ ਅਤੇ ਉਸਨੂੰ ਉਸਦੀ ਅਸਲ ਮਾਲਕਣ ਆਪਣੀ ਧੀ ਮਾਲਾ ਦੇ ਕੋਲ ਛੱਡ ਆਏ। ਉਹ ਲਗਭਗ ਹਰ ਰੋਜ਼ ਸਿੰਬਾ ਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੀ, ਪਰ ਉਸਦੀ ਹਾਲਤ ਸੀ ਜਿਹੜੀ ਕੋਈ ਸੁਧਾਰ ਨਹੀਂ ਸੀ ਹੋ ਰਿਹਾ। ਦਿਨੋਂ ਦਿਨ ਉਸਦੀ ਹਾਲਤ ਸੀ ਜੋ ਵਿਗੜਦੀ ਜਾ ਰਹੀ ਸੀ, ਕਿਉਂਕਿ ਉਸਦੀਆਂ ਲੱਤਾਂ ਨੂੰ ਲਕਵਾ ਮਾਰ ਗਿਆ ਅਤੇ ਉਸਨੂੰ ਬਹੁਤ ਜ਼ਿਆਦਾ ਦਰਦ ਹੁੰਦੀ ਸੀ। ਡਾਕਟਰ ਨੇ ਉਸਨੂੰ ਜ਼ਹਿਰ ਦਾ ਟੀਕਾ ਲਗਾ ਦਿੱਤਾ, ਜਿਸ ਨਾਲ ਉਸਦੀ ਸ਼ਾਂਤੀ ਨਾਲ ਮੌਤ ਹੋ ਗਈ। ਮਾਲਾ ਨੇ ਇਸ ਸੰਬੰਧੀ ਲੇਖਕ ਨੂੰ ਚਿੱਠੀ ਰਾਹੀਂ ਖਬਰ ਦਿੱਤੀ। ਬਹੁਤ ਸਾਰੇ ਕੁੱਤਿਆਂ ਵਿੱਚ 6ਵੀਂ ਸੂਝ ਹੁੰਦੀ ਹੈ, ਸਾਡੇ ਸਿੰਬੇ ਵਿੱਚ 7ਵੀਂ ਅਤੇ 8ਵੀਂ ਸੀ। ਇਹ ਕਥਨ ਸਾਬਤ ਕਰਨ ਲਈ ਲੇਖਕ ਨੇ ਕਿਹੜੀ ਘਟਨਾ ਦਾ ਜ਼ਿਕਰ ਕੀਤਾ, ਉਸਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਲੇਖਕ ਆਪਣੇ ਕੁੱਤੇ ਸਿੰਬੇ ਵਿੱਚ 7ਵੀਂ ਅਤੇ 8ਵੀਂ ਸੂਝ ਦੱਸਦੇ ਹਨ। ਇਸ ਵਿੱਚ ਉਹ ਕਿਹੜੀ ਘਟਨਾ ਦੱਸਦੇ ਆ? ਕਹਿੰਦੇ ਕਿ ਲੇਖਕ ਦੱਸਦਾ ਹੈ ਕਿ ਉਸਨੇ ਆਪਣੀ ਜ਼ਿੰਦਗੀ ਆਪਣੀ ਪਤਨੀ ਸਮੇਤ ਕੁਝ ਮਹੀਨਿਆਂ ਲਈ ਬਾਹਰ ਜਾਣਾ ਸੀ ਤਾਂ ਉਸਨੇ ਆਪਣੇ ਬੱਚੇ ਸੀ ਜੋ ਹੋਸਟਲ ਵਿੱਚ ਛੱਡ ਦਿੱਤੇ ਅਤੇ ਘਰ ਦੇ ਨੌਕਰਾਂ ਨੂੰ ਛੁੱਟੀ 'ਤੇ ਭੇਜ ਦਿੱਤਾ, ਫਲੈਟ ਨੂੰ ਤਾਲਾ ਲਗਾ ਦਿੱਤਾ ਅਤੇ ਆਪਣੇ ਕੁੱਤੇ ਨੂੰ ਪ੍ਰੇਮ ਕਿਰਪਾਲ ਦੇ ਕੋਲ ਛੱਡ ਦਿੱਤਾ। ਉਹ ਇੱਕ ਸੀਨੀਅਰ ਅਧਿਕਾਰੀ ਸੀ ਜਿਸ ਕੋਲ ਕਿੰਨੇ ਲੈਣ ਸੜਕ ਉੱਤੇ ਇੱਕ ਬੰਗਲਾ ਅਤੇ ਇੱਕ ਵੱਡਾ ਸਾਰਾ ਬਾਗ ਸੀ। ਉਸਦੀ ਸਿੰਬਾ ਨਾਲ ਦੋਸਤੀ ਵੀ ਸੀ ਕਿਉਂਕਿ ਉਹ ਐਤਵਾਰ ਦੇ ਦਿਨ ਸਵੇਰ ਦੀ ਸੈਰ ਵੇਲੇ ਉਹਨਾਂ ਦੇ ਨਾਲ ਹੁੰਦਾ ਸੀ ਤਾਂ ਉਹਨਾਂ ਦੇ ਘਰ ਵੀ ਉਸਦੇ ਮਾਲਕਾਂ ਦਾ ਆਉਣਾ ਜਾਣਾ ਸੀ। ਸਿੰਬਾ ਨੂੰ ਆਪ ਨੂੰ ਉਸਦੇ ਘਰ ਛੱਡਣ ਦੀ ਗੱਲ ਪਸੰਦ ਨਹੀਂ ਸੀ ਆਈ। ਲੇਖਕ ਦੀ ਪਤਨੀ ਕੁਝ ਦਿਨ ਪਹਿਲਾਂ ਪਰਤ ਆਈ, ਉਹ ਸਿੰਬਾ ਨੂੰ ਆਪ ਨੂੰ ਲੈਣ ਗਈ ਤਾਂ ਉਸਨੂੰ ਮਿਲ ਕੇ ਬਹੁਤ ਹੀ ਖੁਸ਼ ਹੋਤਾ ਹੋਇਆ, ਪਰ ਨਾਲ ਆਉਣ ਲਈ ਘਰ ਵਿੱਚ ਬੈਠਣ ਲਈ ਤਿਆਰ ਨਾ ਹੋਇਆ। ਪ੍ਰੇਮ ਨੂੰ ਖੁਸ਼ੀ ਹੋਈ ਕਿ ਉਹ ਸਿੰਬਾ ਦਾ ਪਿਆਰ ਹਾਸਲ ਕਰ ਸਕਿਆ ਹੈ। ਲੇਖਕ ਦੀ ਪਤਨੀ ਸਿੰਬੇ ਨੂੰ ਉੱਥੇ ਹੀ ਛੱਡ ਕੇ ਕਹਿੰਦੀ ਆ ਗਈ। ਲੱਗਦਾ ਹੈ ਕਿ ਉਸਨੇ ਉੱਥੇ ਉਸ ਤਰੀਕ ਦਾ ਜ਼ਿਕਰ ਕੀਤਾ ਹੋਵੇਗਾ ਜਿਸ ਨੂੰ ਲੇਖਕ ਨੇ ਘਰ ਪਰਤਣਾ ਸੀ। ਉਸ ਤੋਂ ਇੱਕ ਸ਼ਾਮ ਪਹਿਲਾਂ ਸਿੰਬਾ ਕੇਨਿੰਗ ਲੈਣ 'ਤੇ ਤੋਂ ਪੈਦਲ ਤੁਰ ਕੇ ਸੁਜਾਨ ਸਿੰਘ ਦੇ ਪਾਰਕ ਦੇ ਵਿੱਚ
ਉਹਨਾਂ ਦੇ ਘਰ ਦੇ ਦਰਵਾਜ਼ੇ ਦੇ ਅੱਗੇ ਆ ਪਹੁੰਚਿਆ ਅਤੇ ਪੰਜੇ ਮਾਰ ਮਾਰ ਕੇ ਆਪਣੀ ਆਉਣ ਦੀ ਸੂਚਨਾ ਦੇਣ ਲੱਗਾ। ਉਸ ਨੂੰ ਆਪਣੀ 7ਵੀਂ 8ਵੀਂ ਸੂਝ ਨਾਲ ਪਤਾ ਲੱਗ ਚੁੱਕਾ ਸੀ ਕਿ ਲੇਖਕ ਅਗਲੀ ਸਵੇਰ ਆਪਣੇ ਘਰ ਪਹੁੰਚ ਰਿਹਾ ਹੈ। ਹਾਂਜੀ ਬੇਟਾ, ਇਹਦੇ ਕੁਸ਼ਚਨ ਆਂਸਰ ਕਰ ਲੈਂਦੇ ਹਾਂ ਨੋਟਬੁੱਕ 'ਤੇ, ਅਤੇ ਨਾਲ ਹੀ ਆਪਣਾ ਨਾਲ ਆਪਣਾ ਕੰਮ ਜੋ ਯਾਦ ਵੀ ਕਰੀਏ ਨਾ।